इस वेले दी वड्डी खबर लुधियाना च अकाली दल वालों जबरदस्त प्रदर्शन किया गया। दरअसल लुधियाना के विधायक सिमरजीत सिंह बैंस से रेप का गंभीर आरोप लग्या है। इसी कारण अकाली दल दे वालों लुधियाना दे विच जबरदस्त विरोध प्रदर्शन किया जा रहा है। विधायक बैंस की गिरफ्तारी की मांग नूं लेके अकाली दल प्रदर्शन कर रहा है। तस्वीरां लुधियाना दियां ने। पंजाब दे कैबिनेट मंत्री भारत भूषण आशू दे घर दे बाहर अकाली दल दे वालों प्रदर्शन किया जा रहा है। विधायक समरजीत सिंह बैंस की गिरफ्तारी नूं लेके जोरदार प्रदर्शन अकाली दल दे वालों किया जा रहा है। पुलिस की मिलीभुगत दे इल्जाम भी अकाली दल दे वालों लगाए गए ने। बलात्कार दे दोषां नूं लेके बैंस खिलाफ बेशक FIR दर्ज हो चुकी है, गिरफ्तारी अजे नहीं हुई है। मामला हाई कोर्ट दे विच भी है। पिछले दिनी भी अकाली दल वालों सिमरजीत सिंह बैंस की गिरफ्तारी नूं लेके प्रदर्शन किया गया सी। अज फिर अकाली दल सड़कां ते उतरिया है ते लगातार सिमरजीत सिंह बैंस की गिरफ्तारी की मांग कर रहा है। देखो जेड़े राज विच औरत दी इज्जत महफूज नहीं, लोगों की जान ते माल महफूज नहीं, और राज नहीं कहा जा सकता। इत्थे जो इस लड़की नाल 7.5 महीने बाद इन्होंने FIR किया, वह जाहिर करता कि सरकार की हर कोशिश इस बचाउण दी आ। मुलजम असी इत्थे मंग कर रहे हैं कि इस परचे तो बाद तुरंत गिरफ्तारी करके सुरक्षा मगर भेजा जाए। ट्रायल 3 महीने के अंदर अंदर, जिवें सुप्रीम कोर्ट का ऑर्डर है कि जिथे पोलीटिकल बंदा मुलजम हो, ट्रायल 3 महीने मुकनी चाहिए है, वो की जाए। असी उदू बिना आराम नहीं करा जिन्ना चिर यह कार्रवाई नहीं होंगी। मेरा ख्याल उत्थे तरीक पै गई जां खारज हो गई, ता ही इन्होंने करता नहीं, करने के मूड च नहीं सीगे। चलो असी तो लड़ाई लड़नी है, इंसाफ की लड़ाई है। अकाली दल लड़ता है, एमरजेंसी विरुद्ध लड़े, होर ज्यादतियों विरुद्ध लड़े, ये ज्यादती के विरुद्ध असी लड़ाई तो लड़नी लड़नी है। बैंस नूं कांग्रेस की सरकार शेल्टर कर रही है। साडा भारत भूषण आशू अड्डिया चुक के जोर लाने लग्या होया, इहनूं बलात्कारियों नूं बचाउण लई लुधियाने च अपनी यारियां पगाउण लई, अपनी सांझ पगाउण लई इहनां नूं लोक सबक सिखाउणगे। कोई वजह नहीं कि ना सबक सिखाउण इहनां नूं। देखो पहला रोक, फिर ठाका, फिर बरात। साडा काम जिन्ना चिर अंदर नहीं जाता उन्नी देर संघर्ष रहूगा ही रहूगा। हले पहला स्टैप होया, रोक हुई है। जिन्ना चिर अज का प्रोटेस्ट इस करके ही लगता रहा कि बैंस को लैके जो प्रोटेस्ट कर रहे हो एक प्रेशर बिल्ड कर सकते हो, क्योंकि ऑर्डर निकले तो इन्नी देर हो गए हैं। 14 तरीक तक कितने ना कि इंतजार करना चाहिए। देखो दो तीन गल्ल है। पहला तो पुलिस की जिहड़ी निपुशकता जिहड़ी इस वेले सामने आ रही है, सामने दिख रही है भी वो व्यक्ति जिहड़े व्यक्ति अपने आप नूं आदर्शवादी घोषित करते थे जो राजनीति आए भी असी राजनीति नूं बदलांगे, असी राजनीति नूं नवें म्यार ते लैके जावांगे। गुरु साहब का फरमान है ना, गल ही असी चंगियां चारी बुरियां मनों कुसुद्धा कालियां बाहरों चिटवियां, ये दिखाउण वाले कुछ होर सी, मुख तो कुछ होर सी, दिखावा तो अंदरों कुछ होर सी। उरों तो देखने को चिट्टे चिट्टे लगते सी, बड़े सोहने लगते सी, पर जिहड़ा मन अंदरों काला इन्ना वो अज जहर हो रहा लोगों के सामने पता लग रहा। सो जिसे देखो उन्हें काली करतूत की उन्हें तो की, पर जिहड़ी लुधियाना की पुलिस से पंजाब की कांग्रेस सरकार कर रही है एक अपराधी को बचाने की खातर किन्ना तिल तक जोर सरकार ने ला दिता कि मानयोग अदालत का हुक्म होने के बावजूद कानून दियां धज्जियां उड़ा रहे ने पुलिस कमिश्नर ते कांग्रेस सरकार। असी एक देखो पंजाब दियां धियां भी इत्थे सुरक्षित नहीं, उन्हां नूं धरने लाने पै रहे ने, धरने ला के वो इंसाफ मंग रही ने, ते उहदे बावजूद अदालतां हुक्म कर दें ते इंसाफ ना मिले, फिर इत्थे आपां की कह सकते हैं भी एक जंगल का राज आ, काला कानून आ, किस तरह का सिस्टम चल रहा। जिन्हां लोगों ने संविधान की सहु खा के एडे उच्चियां पदवियां ते पहुँचे ने, तो जे वो संविधान की राखी नहीं कर सकन, जिन्हां नूं संविधान दे राखे कहा जाता, तो फिर संविधान की राखी कौन करूँगा। फिर एको एक हल रह जाता प्रोटेस्ट, धरने, मुजाहरे। असी धर्म बचाउण वास्ते, असी संविधान बचाउण वास्ते काम कर रहे हैं, असी संविधान के राखे बन के लड़ाई लड़ रहे हैं। असी वो संविधान जिहदे करके देश चलता, जिहदे करके साडे शहीदां ने कुर्बानियां कीतियां। इस लीडर दी शेल्टर मिल रही है, देखो कांग्रेस समुची कांग्रेस की शेल्टर मिल रही है। भारत भूषण आशू जो लुधियाने वो मंत्री ने, इन्हों की शेल्टर करके सारी कांग्रेस वो सपोर्ट कर रही है, और इन्हों नहीं पता भी ये सानू कि खमियाजा भुगतना पैना। पंजाब दियां धियां
ਜਿਹੜੀਆਂ ਲਗਭਗ ਪੰਜਾਬ 'ਚ ਔਰਤ ਬਰਾਦਰੀ 48% ਆ, 48% ਔਰਤ ਦੇ ਉੱਤੇ ਅਤਿਆਚਾਰ ਆ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, ਉਹਨਾਂ ਨੂੰ ਧਰਨੇ ਲਾਉਣੇ ਪੈ ਰਹੇ ਨੇ ਆਪਣਾ ਹੱਕ ਲੈਣ ਦੀ ਖਾਤਰ। ਹੱਕ ਵੀ ਉਹ ਜਿਹਦੇ ਲਈ ਸੁਪਰੀਮ ਕੋਰਟ ਦਾ ਮਾਣਯੋਗ ਸੁਪਰੀਮ ਕੋਰਟ ਦਾ ਆਰਡਰ ਹੈ ਵੀ ਜੇ ਕੋਈ ਲੜਕੀ ਕੋਈ ਧੀ ਆਪਣੇ ਨਾਲ ਹੋਏ ਕਿਸੇ ਵਧੀਕੀ ਦੇ ਮਾਮਲੇ ਵਿੱਚ ਪੁਲਿਸ ਕੋਲ ਕੰਪਲੇਂਟ ਲੈ ਕੇ ਜਾਵੇ ਤਾਂ ਪਹਿਲ ਦੇ ਆਧਾਰ 'ਤੇ ਮੁਕੱਦਮਾ ਦਰਜ ਕਰਨਾ, ਬਾਕੀ ਇਨਕੁਆਇਰੀਆਂ ਬਾਅਦ 'ਚ ਕਰਨੀਆਂ। ਇੰਨੇ ਹੋਣ ਦੇ ਬਾਵਜੂਦ ਅੱਜ ਇਹ ਹਾਲਾਤ ਨੇ, ਤਾਂ ਮੈਨੂੰ ਦੱਸੋ ਵੀ ਆਮ ਵਿਅਕਤੀ ਜਿਹਦੇ ਪਿੱਛੇ ਕੋਈ ਨਹੀਂ ਅਤੇ ਉਹਦਾ ਕੀ ਹਾਲ ਹੁੰਦਾ, ਉਹਨੂੰ ਕੀ ਇਨਸਾਫ ਮਿਲੂਗਾ, ਉਹ ਕਿੱਥੋਂ ਇਨਸਾਫ ਲੈਣ ਜਾਊਗਾ। ਐਸੇ ਹਾਲਾਤ ਇਹ ਕਾਂਗਰਸ ਸਰਕਾਰ ਨੇ ਪੰਜਾਬ 'ਚ ਬਣਾ ਦਿੱਤੇ। ਪੁਲਿਸ ਕਮਿਸ਼ਨਰ ਦਫ਼ਤਰ ਨੂੰ ਜਿਹੜਾ ਸੀਲ ਕਰ ਦਿੱਤਾ ਗਿਆ, ਵੱਡੇ ਬੈਰੀਗੇਡ ਲਗਾ ਦਿੱਤੇ ਗਏ ਨੇ, ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਜਾਊਗਾ, ਕਿੱਥੇ? ਦੇਖੋ ਇਹ ਲੋਕ ਇਹ ਸ਼ੋਅ ਕਰਦੇ ਨੇ ਵੀ ਤੁਸੀਂ ਜੋ ਮਰਜ਼ੀ ਕਰ ਲਓ, ਅਸੀਂ ਕਾਨੂੰਨ ਤੋਂ ਉੱਪਰ ਹਾਂ, ਜਦਕਿ ਇਹ ਰਾਈਟ ਆ, ਸਾਡੇ ਸੰਵਿਧਾਨ ਵੀ ਸਾਨੂੰ ਰਾਈਟ ਦਿੰਦਾ ਵੀ ਤੁਸੀਂ ਪ੍ਰੋਟੈਸਟ ਕਰ ਸਕਦੇ ਹੋ, ਕਿਸੇ ਇਸ਼ੂ ਨੂੰ ਲੈ ਕੇ ਤੁਸੀਂ ਆਪਣਾ ਰੋਸ ਪ੍ਰਦਰਸ਼ਨ ਕਰ ਸਕਦੇ ਹੋ, ਤੁਸੀਂ ਆਪਣੀ ਗੱਲ ਸਾਡੇ ਸਾਹਮਣੇ ਮੀਡੀਆ ਰਾਹੀਂ ਪਹੁੰਚਾ ਸਕਦੇ ਹੋ। ਅਤੇ ਜੇ ਸਾਨੂੰ ਅੱਜ ਜਿਹੜਾ ਸਾਡਾ ਪ੍ਰਦਰਸ਼ਨ ਕਰਨ ਦਾ ਅਧਿਕਾਰ ਆ ਉਹ ਵੀ ਖੋਇਆ ਜਾ ਰਿਹਾ, ਅਤੇ ਤੁਸੀਂ ਆਪ ਲਾ ਲਓ ਵੀ ਕਿੰਨਾ ਪ੍ਰੈਸ਼ਰ ਆ ਸਰਕਾਰ ਦਾ, ਕਿੰਨਾ ਪ੍ਰੈਸ਼ਰ ਆ ਸਰਕਾਰ ਦਾ ਪੁਲਿਸ ਦੇ ਉੱਤੇ, ਕਿੰਨਾ ਪ੍ਰੈਸ਼ਰ ਆ ਸਰਕਾਰ ਦਾ ਮੰਤਰੀ ਸਾਹਿਬ ਦਾ, ਕਿੰਨਾ ਮੁੱਖ ਮੰਤਰੀ ਸਾਹਿਬ ਦਾ ਪ੍ਰੈਸ਼ਰ ਆ ਪੁਲਿਸ ਪ੍ਰਸ਼ਾਸਨ ਦੇ ਉੱਤੇ ਕਿ ਉਹਨਾਂ ਨੇ ਬੈਰੀਗੇਡ ਲਾ ਕੇ ਸਾਨੂੰ ਸਾਡੇ ਰਸਤੇ ਬੰਦ ਕੀਤੇ। ਬੈਰੀਗੇਡ ਤੋੜੇ ਜਾਣਗੇ, ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਦੇਖੋ ਆਪਣਾ ਜੋ ਅਸੀਂ ਜਿਹੜਾ ਸ਼ਾਂਤਮਈ ਲੋਕ ਹਾਂ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਪ੍ਰਦਰਸ਼ਨ ਕਰਕੇ ਅਸੀਂ ਆਪਣੀ ਗੱਲ ਪਹੁੰਚਾਉਣੀ ਆ ਪੁਲਿਸ ਪੁਲਿਸ ਪ੍ਰਸ਼ਾਸਨ ਤੱਕ ਵੀ ਅਤੇ ਆਮ ਲੋਕਾਂ ਤੱਕ ਵੀ, ਧੀਆਂ ਤੱਕ ਵੀ। ਕਮਿਸ਼ਨਰ ਸਾਹਿਬ ਨੂੰ ਤੁਸੀਂ ਮਿਲਣ ਦੀ ਗੱਲ ਕਰ ਰਹੇ ਹੋ, ਕਮਿਸ਼ਨਰ ਸਾਹਿਬ ਨਾਲ ਮਿਲਣ ਦਿੱਤਾ ਜਾਊਗਾ ਤਾਂ ਹੀ? ਅਸੀਂ ਪੁਲਿਸ ਪ੍ਰਸ਼ਾਸਨ ਨੂੰ ਮਿਲਣ ਦੀ ਸਾਨੂੰ ਕੋਈ ਲੋੜ ਨਹੀਂ, ਅਸੀਂ ਘੇਰਾ ਪਾਉਣਾ, ਸਾਡਾ ਮਕਸਦ ਇਹਨਾਂ ਨੂੰ ਘੇਰਾ ਪਾ ਕੇ ਇਹਨਾਂ ਦੀ ਜ਼ਮੀਰ ਜਗਾਉਣਾ, ਇਹਨਾਂ ਦੀ ਜ਼ਮੀਰ ਜੋ ਸੁੱਤੀ ਹੋਈ ਆ, ਜੋ ਮਰੀ ਹੋਈ ਆ, ਜੋ ਪ੍ਰਭਾਵ ਅਧੀਨ ਕੰਮ ਕਰ ਰਹੀ ਆ, ਉਹ ਜ਼ਮੀਰ ਨੂੰ ਜਗਾਉਣ ਵਾਸਤੇ ਅਸੀਂ ਇਹ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਸਰ ਮੇਰਾ ਪ੍ਰੋਟੈਸਟ ਅੱਜ ਖਤਮ ਹੋ ਗਿਆ ਕਿਉਂਕਿ FIR ਦੀ ਕਾਪੀ ਮਿਲ ਗਈ, FIR ਦੀ ਕਾਪੀ ਸੌਖੀ ਨਹੀਂ ਮਿਲੀ। ਪੰਜਾਬ ਪੁਲਿਸ ਇੰਨੀ ਲਾਚਾਰ ਹੋ ਚੁੱਕੀ ਹੈ, ਇੰਨੀ ਬੇਸਹਾਰਾ ਹੋ ਚੁੱਕੀ ਹੈ ਕਿ ਪੋਲੀਟੀਕਲ ਪ੍ਰੈਸ਼ਰ ਦੇ ਅੰਡਰ ਇੱਕ FIR ਕਰਨ ਦੇ ਲਈ ਉਹਨਾਂ ਨੂੰ ਇੰਨਾ ਟਾਈਮ ਲੱਗਿਆ ਆ। ਪੁਲਿਸ ਪੋਲੀਟੀਕਲ ਪ੍ਰੈਸ਼ਰ ਅੰਡਰ ਹੈ, ਭਾਰਤ ਭੂਸ਼ਣ ਆਸ਼ੂ ਦੇ ਪ੍ਰੈਸ਼ਰ ਅੰਡਰ ਹੈ। ਸਰ ਮੈਂ ਇਹੀ ਮੰਗ ਕਰਦੀ ਹਾਂ ਕਿ ਇੰਨਾ ਮੈਨੂੰ ਇਨਸਾਫ ਦੇਣ ਦੇ ਵਿੱਚ ਇੰਨੀ ਦੇਰ ਕਿਉਂ ਲਗਾਈ? ਫਿਰ ਵੀ ਇਨਸਾਫ ਮੈਨੂੰ ਪੁਲਿਸ ਤੋਂ ਨਹੀਂ ਮਿਲਿਆ, ਮੈਨੂੰ ਅਦਾਲਤ ਨੇ ਇਨਸਾਫ ਦਿੱਤਾ ਆ। ਪੁਲਿਸ ਉਹ ਅਦਾਲਤ ਦੇ ਇਨਸਾਫ ਦੇ ਹੁਕਮ ਨੂੰ ਵੀ ਸਿੱਕੇ ਟੰਗ ਕੇ 7 ਤਰੀਕ ਦਾ ਆਰਡਰ ਹੋਇਆ, ਅੱਜ ਜਾ ਕੇ FIR ਦਿੱਤੀ ਹੈ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਇਹ ਸੀ ਕਿ ਸਿਮਰਜੀਤ ਬੈਂਸ ਆਪਣੇ ਐਸਕੇਪ ਕਰ ਸਕੇ ਹਾਈਕੋਰਟ ਜਾ ਕੇ, ਪਰ ਉੱਥੇ ਕਿਉਂ ਉਹਦਾ ਕੁਛ ਵੀ ਨਹੀਂ ਬਣਿਆ, ਤਾਂ ਹੁਣ ਜਾ ਕੇ FIR ਕਰੀ ਇਹਨਾਂ ਨੇ। ਉਹ ਵੀ ਮੈਨੂੰ ਅੰਦਰ ਬੁਲਾ ਰਹੇ ਸੀ, ਅੱਜ ਵੀ ਇਹਨਾਂ ਦੀ ਕੋਈ ਗੇਮ ਸੀ ਪੁਲਿਸ ਦੀ, ਕਿਉਂਕਿ ਉਹਨਾਂ 'ਤੇ ਪੋਲੀਟੀਕਲ ਪ੍ਰੈਸ਼ਰ ਹੈ। ਮੈਨੂੰ ਕਹਿੰਦੇ ਕਿ ਅੰਦਰ ਆਓ ਅਤੇ ਮੈਜਿਸਟਰੇਟ ਕੋਲ ਬਿਆਨ ਕਰਾਉਣੇ, FIR ਦੀ ਕਾਪੀ ਦਿੱਤੇ ਬਿਨਾਂ ਮੈਜਿਸਟਰੇਟ ਦੇ ਬਿਆਨ। ਤਾਂ ਹੁਣ ਫਿਰ ਟਾਂਡਾ ਸਰ ਹਰੀਸ਼ ਰਾਏ ਟਾਂਡਾ ਜੀ ਅਤੇ ਬਲਵਿੰਦਰ ਸਿੰਘ ਸੇਖੋਂ DSP, ਇਹਨਾਂ ਦੀ ਵਜ੍ਹਾ ਨਾਲ ਹੀ ਮੈਨੂੰ, ਇਹਨਾਂ ਦੀ ਮਿਹਨਤ ਨਾਲ ਇਨਸਾਫ ਮਿਲਿਆ ਮੈਨੂੰ, ਅਦਰਵਾਈਜ਼ ਮੈਨੂੰ ਇਨਸਾਫ ਨਹੀਂ ਸੀ ਮਿਲਣਾ, ਕਿਉਂਕਿ ਇਹ ਬਹੁਤ ਤਾਕਤਵਰ ਅਤੇ ਗੁੰਡੇ ਬੰਦੇ ਨੇ, ਇਹਨਾਂ ਦਾ ਮੈਂ ਸਾਹਮਣਾ ਕਰ ਹੀ ਨਹੀਂ ਸੀ ਸਕਦੀ। ਇਹਨਾਂ 2 ਮੇਰੇ ਭਰਾਵਾਂ ਨੇ ਮੇਰਾ ਸਾਥ ਦਿੱਤਾ, ਪੰਜਾਬ ਦੇ 6 ਨੇ, ਉਹਨਾਂ ਤੋਂ ਡਰੇ ਨਹੀਂ, ਉਹਨਾਂ ਨੇ ਡਰਾਇਆ, ਧਮਕਾਇਆ ਅਤੇ ਗਾਲਾਂ ਤੱਕ ਕੱਢੀਆਂ ਇਹਨਾਂ ਨੇ, ਪਰ ਫਿਰ ਵੀ ਇਹਨਾਂ ਨੇ ਮੇਰਾ ਸਾਥ ਨਹੀਂ ਛੱਡਿਆ, ਇਹਨਾਂ ਨੇ ਮੈਨੂੰ ਇਨਸਾਫ ਦਿਵਾਇਆ। ਹਰੀਸ਼ ਰਾਏ ਢਾਂਡਾ ਜੀ ਅਤੇ ਬਲਵਿੰਦਰ ਸਿੰਘ ਸੇਖੋਂ DSP, ਅਗਲੀ ਮੰਗ ਕੀ ਹੈ ਤੁਸੀਂ, ਕੀ ਹੁਣ ਜਿਹੜਾ ਆਪਣਾ ਪ੍ਰਦਰਸ਼ਨ ਹੈ ਖਤਮ ਕਰ ਦੋਗੇ ਜਾਂ? ਸਰ ਮੈਂ ਆਪਣਾ ਪ੍ਰਦਰਸ਼ਨ ਖਤਮ ਕਰ ਦੂੰਗੀ, ਹਜੇ ਤਾਂ ਲੜਾਈ ਸ਼ੁਰੂ ਹੋਈ ਹੈ ਇਹਨਾਂ ਨਾਲ, ਹਜੇ ਇਹਨਾਂ ਨੂੰ ਚੰਗੀ ਤਰ੍ਹਾਂ ਹਰਾਉਣਾ, ਜਿਹੜੇ ਦੁਬਾਰਾ ਕਿਸੇ ਗੁਨਾਹ ਕਿਸੇ ਬੇਗੁਨਾਹ ਬੰਦੇ ਨੂੰ ਤੰਗ ਨਾ ਕਰਨ, ਜ਼ੁਲਮ ਨਾ ਕਰਨ ਕਿਸੇ ਦੇ ਉੱਤੇ। ਮੈਂ ਇਹੀ ਕਹੂੰਗੀ, ਜ਼ੁਲਮ ਕਰਨਾ ਅਤੇ ਸਹਿਣਾ, ਜਿੰਨਾ ਕਰਨਾ ਪਾਪ ਆ ਉਨਾ ਸਹਿਣਾ ਵੀ ਪਾਪ ਹੈ। ਜੇ ਮੈਂ ਜ਼ੁਲਮ ਨਹੀਂ ਸਿਆ ਇਹਨਾਂ ਦਾ, ਤਾਂ ਇਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕੀਤਾ ਇੰਨਾ, ਅਤੇ ਜੇ ਮੈਨੂੰ ਹਰੀਸ਼ ਢਾਂਡਾ ਜੀ ਅਤੇ ਬਲਵਿੰਦਰ ਸੇਖੋਂ ਦਾ ਸਾਥ ਨਾ ਮਿਲਦਾ ਤਾਂ ਮੈਂ ਇਨਸਾਫ ਲੈ ਹੀ ਨਾ ਪਾਉਣਾ ਸੀ। ਇੱਕ ਹੋਰ ਪੀੜਤਾਂ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ, ਉਹਨਾਂ ਨੇ ਵੀ ਜਿਹੜੀ ਭੁੱਖ ਹੜਤਾਲ ਦੇ ਬੈਠਣ ਦੀ ਗੱਲ ਕੀਤੀ, ਪਰ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਕਿ ਤਬੀਅਤ ਖਰਾਬ ਨਹੀਂ ਬੈਠ ਸਕਦੀ। ਸਰ ਉਹ ਆ ਕੇ ਲੜੂਗੀ ਨਾ, ਆ ਕੇ ਇੱਥੇ ਬਹਿ ਕੇ ਲੜੂਗੀ ਤਾਂ ਇਨਸਾਫ ਮਿਲਣਾ, ਘਰ ਬਹਿ ਕੇ ਇਨਸਾਫ ਨਹੀਂ ਮਿਲਣਾ। ਅਤੇ ਮੈਂ ਲੋਕਾਂ ਨੂੰ ਕਹੂੰਗੀ, ਸਾਥ ਦੇਣਾ ਚਾਹੀਦਾ ਜੇ ਕਿਸੇ ਨਾਲ ਜ਼ੁਲਮ ਹੁੰਦਾ ਤਾਂ ਕਿਤੇ ਇਨਸਾਫ ਮਿਲਦਾ। ਪੁਲਿਸ ਇਨਸਾਫ ਨਹੀਂ ਦਿੰਦੀ, ਅਦਾਲਤ ਨੇ ਇਨਸਾਫ ਦਿੱਤਾ ਮੈਨੂੰ। ਬਿਊਰੋ ਰਿਪੋਰਟ, NC7 ਨਿਊਜ਼।